आ दिखा माड़ी जी फोटो संवार के ब्रेकिंग न्यूज आ बिग ब्रेकिंग न्यूज इधर माड़ा इधर तक मेरे कन्नी भी दिखा चल पे जी हाँ जी उठाइए पर कर तू उठाइए कटिए चिप फिर चल पिया हाँ जी भाई सत श्री अकाल जी सारे भैन भरावां नूं जिन्ने भी जाने तुसीं इत्थे मेरे नाल जुड़े हुए हो ते गल मैं जिहड़ी करनी है कि जिन्ने भी जाने तुसीं इत्थे फेसबुक ते लाइव जुड़े हो कल भी बड़े इल्जाम जे लाए असीं है ना जिहड़ियां गल्लां लाईआं सब तों पहलां जिहड़ा मत्तेवाड़े वाले जंगल की गल कर लैंदे आ कि उह सरकार ने एक फैसला वापस लैता ते इक जिहड़ा उह फैसला वापस लैण दे नाल ही नाल जिहड़ा किसे वड्डा लाण करदे हुंदे ने ना उही जिहड़ी जिहड़े इह झाड़ू पार्टी लाण करदी है भी एक फैसला वापस ले लिया तो दूजा लिया के फैसला पंजाब दे सिर ते बिठा लिया जिहड़ा कि पंजाब दे लोकां नूं इह फैसला मंजूर ही नहीं हैगा राघव चड्डा लाता चेयरमैन जी कि पंजाब दे मन के चल जिन्ने भी होणगे साडे मुख सलाहकार लाता जिन्ने भी मन के चल सलाहकार लाया कमेटी दा जिन्ने भी जनतक मामले नेगे ते पंजाब सरकार नूं सलाह देवेगा राघव चड्डा उहदा चेयरमैन लाता जिहड़े मसले नूं लैके मैं गया सी ना मिलना इत्थे लो फोटो पापा गा पाई जांदे नेगे पहली गल तां मैं तां अपने फोन च फोटो ही नहीं सी खिच्ची हैना जिहड़े उस नूं लोक लैके रौला पाई जांदे ने मैं सरदार भगवंत मान साहब पंजाब दे मुख मंत्री ते इह गल मैं मूंह ते कह के आया मैं कहा राघव चड्डा बिल्कुल पंजाब नूं पसंद नहीं मैं इही गल कहा सी मैं कहा तुसीं उप मुख्यमंत्री लाउण नूं कहिंदे सी कहिंदा बिल्कुल नहीं लाउंदे तुसीं मैं कमेटी बनाउण नूं कहिंदे सी कहिंदा बिल्कुल नहीं बनाउंदे पर अज आ उह सारा कुछ करता अज उह सारा कुछ हो गया भगवंत मान एक गल कहना हुंदा वी जिहड़े लोक पंजाब दे लोकां नूं पसंद नहीं हैगे जिहड़े लीडर उहनां नूं तुसीं राज सभा विच क्यों भेजदे हो उहनां नूं फिर तुसीं लिया के इत्थे चोण लड़ाओगा जे राघव चड्डा इन्ना ही बड़ा हरमन प्यारा थोड़ा लीडर है आम आदमी पार्टी वालां झाड़ू वालां नूं पुछना चाहुंदा फिर संगरूर तों जिमनी चोण लड़ाउंदेगा उहनूं राघव चड्डे नूं लग जांदा पता वी किहड़े भाव विकदी है हुण पंजाब दीआं पावरां सारीआं उहदे कोले आ गईआं हुण उहनूं चोण लड़ा कोई होर वोटां लोकां नै किसे नूं होर नूं पाईआं ਜਿਹੜੇ ਲੋਕਾਂ ਨੂੰ ਜਿਨ੍ਹਾਂ ਨੂੰ ਵੋਟਾਂ ਪਾਈਆਂ ਉਹ ਸਾਲੇ ਰਾਵਣ ਦੀ ਮੋਹਰ ਬਣ ਕੇ ਰਹਿ ਗਏ ਤੇ ਦੂਜਿਆਂ ਨੂੰ ਲਿਆ ਕੇ ਸਿਰ ਤੇ ਸਾਡੇ ਇੱਥੇ ਬਿਠਾਤਾ ਆਹ ਕੁਛ ਹੋਇਆ ਫਿਰ ਰਾਘਵ ਚੱਡ ਨੂੰ ਜਿਮਣੀ ਚੋਣ ਸੰਗਰੂਰ ਵਾਲੇ ਲੜਾਉਣ ਦੇ ਪਤਾ ਲੱਗੇਗਾ ਵੀ ਜਿਹੜਾ ਐਮਪੀ ਤੁਸੀਂ ਐਮਐਲਏ ਨੂੰ ਚੁਣ ਕੇ ਭੇਜਿਆ ਆਪਦੀ ਸਰਕਾਰ ਦੁਆਰਾ ਚੁਣ ਕੇ ਭੇਜਿਆ ਆਹ ਲੋਕਾਂ ਦੁਆਰਾ ਚੁਣ ਕੇ ਭੇਜ ਦਿਓ ਐਮਪੀ ਨੂੰ ਆਹ ਜਿਹੜਾ ਐਮਪੀ ਤੁਸੀਂ ਚੁਣ ਕੇ ਉੱਥੇ ਐਮਐਲਏ ਵੱਲੋਂ ਰਾਜ ਸਭਾ ਮੈਂਬਰ ਬਣਾ ਕੇ ਭੇਜਤਾ ਤੁਸੀਂ ਇੱਧਰੋਂ ਬਣਾ ਕੇ ਭੇਜਦੇ ਹੋ ਆਹ ਸੰਗਰੂਰ ਵਾਲੇ ਜਿਮਣੀ ਚੋਣ ਤੋਂ ਬਣਾ ਕੇ ਭੇਜਦੇ ਫਿਰ ਤੁਹਾਨੂੰ ਪਤਾ ਲੱਗਦਾ ਵੀ ਸੰਗਰੂਰ ਦੇ ਲੋਕ ਜਿਹੜੇ ਤੁਸੀਂ ਕਹਿੰਦੇ ਹੋ ਕਿ ਸੰਗਰੂਰ ਆਮ ਆਦਮੀ ਪਾਰਟੀ ਝਾੜੂਆਂ ਦੀ ਰਾਜਧਾਨੀ ਹੈ ਰਾਜਧਾਨੀ ਚੋਂ ਪਤਾ ਲੱਗ ਜਾਂਦਾ ਵੀ ਹਾਂ ਇਹਨੂੰ ਰਾਘਵ ਚੱਡੇ ਨੂੰ ਪਸੰਦ ਕਰਦੇ ਨੇ ਜਾਂ ਨਾ ਕਰਦੇ ਨੇ ਇਸ ਕਰਕੇ ਇਹ ਫੈਸਲਾ ਵਾਪਸ ਲੈ ਲਿਆ ਮੱਤੇਵਾੜਾ ਦਾ ਜੰਗਲ ਨਹੀਂ ਕੱਟਿਆ ਜਾਊਗਾ ਉਸ ਫੈਸਲੇ ਦੇ ਵਿੱਚ ਲਿਆ ਕੇ ਆਹ ਇੱਕ ਨਵਾਂ ਫੈਸਲਾ ਠੋਕਤਾ ਹੁਣ ਇੱਕ ਗੱਲ ਤੁਸੀਂ ਦੇਖੋ ਜਿਹੜੇ 92 ਐਮਐਲਏ ਨੇਗੇ ਕਿਸੇ ਦੇ ਵਿੱਚ ਇੰਨੀ ਜ਼ੁਰਤ ਨਹੀਂ ਹੈਗੀ ਕਿ ਉਹ ਕੋਈ ਆਹ ਗੱਲ ਨੂੰ ਠੋਕ ਵਜਾ ਕੇ ਕਹਿ ਦੇ ਹਨਾ ਆ ਮੈਨੂੰ ਲੱਗਦਾ ਵੀ ਹਜੇ ਹੋਰਾਂ ਪਾਰਟੀਆਂ ਦੇ ਜਿਹੜੇ ਮੇਰੇ ਨੇ ਕੱਲ ਭਰਾਵਾਂ ਨੇ ਥੋੜੇ ਆਪਣੇ ਨੇ ਆਪਣਾ ਨਾ ਉਹਨਾਂ ਨੇ ਬਣਾ ਕੇ ਮੇਰੇ ਫੋਟੋਆਂ ਜਿਹੀਆਂ ਬਣਾ ਕੇ ਲਾਈਆਂ ਨੇਗੀਆਂ ਹਨਾ ਹੋਰਾਂ ਪਾਰਟੀਆਂ ਨੇ ਉਹਨਾਂ ਦਾ ਹਜੇ ਬਿਆਨ ਨਹੀਂ ਆਉਣਾ ਮੈਂ ਪਹਿਲਾਂ ਮੈਨੂੰ ਜਦੋਂ ਗੱਲ ਪਤਾ ਲੱਗੀ ਮੈਂ ਕਿਹਾ ਗੱਲ ਠੁੱਕਣ ਵਾਲੀ ਆ ਗੱਲ ਕਹਿਣ ਵਾਲੀ ਹੈ ਸਰਦਾਰ ਭਗਵੰਤ ਮਾਨ ਸਾਹਿਬ ਕੱਲੀ ਕੱਲੀ ਵੀਡੀਓ ਦੇਖਦਾ ਜਿਹੜੀ ਲਾਈਵ ਦੇਖਣ ਲੱਗ ਜਾਊਗਾ ਉਹ ਤੇ ਇਸ ਕਰਕੇ ਮੈਂ ਹੁਣ ਇੱਕ ਗੱਲ ਕਹਿਣਾ ਚਾਹਣਾ ਵੀ ਜਿਹੜਾ ਆਪਣਾ ਇਹ ਫੈਸਲਾ ਲੈ ਕੇ ਵਿਚਾਲੇ ਠੋਕਿਆ ਰਾਘਵ ਚੱਡੇ ਦਾ ਹਨਾ ਲਾ ਕੇ ਐਮਪੀ ਲੈ ਕੇ ਬਣਾ ਕੇ ਲੈ ਕੇ ਲਾਇਆ 92 ਐਮਐਲਏ ਦੀ ਮੈਂ ਗੱਲ ਕਰਦਾ ਸੀ 92 ਐਮਐਲਏ ਦੇ ਵਿੱਚੋਂ ਕੋਈ ਵਿਰੋਧ ਕਰ ਸਕਦਾ ਇਸ ਦਾ ਵੀ ਇਹ ਰਾਘਵ ਚੱਡਾ ਕਿਉਂ ਲਾਇਆ ਜੀ ਇਹ ਚੇਅਰਮੈਨ ਸਾਡੇ ਉੱਪਰ ਕਿਉਂ ਲੈ ਕੇ ਬਣਾਇਆ ਹੁਣ ਰਾਘਵ ਚੱਡਾ ਐਮਐਲਏ ਦੀ ਮੀਟਿੰਗ ਵੀ ਲਿਆ ਕਰੂ ਮੰਤਰੀ ਦੀ ਮੀਟਿੰਗ ਵੀ ਕਰਿਆ ਕਰੂਗਾ ਤੇ ਜਿੰਨੇ ਅਫਸਰ ਲੱਗੇ ਹੋਏ ਨੇਗੇ ਉਹਨਾਂ ਨਾਲ ਹੀ ਮੀਟਿੰਗ ਕਰਿਆ ਕਰੂਗਾ ਮਨ ਮਰਜ਼ੀ ਦੇ ਫੈਸਲੇ ਉਹ ਰਾਘਵ ਚੱਡਾ ਕਰਿਆ ਕਰੂ ਭਗਵੰਤ ਮਾਨ ਇੱਥੇ ਰਾਵੜ ਦੀ ਮੋਹਰ ਬਣ ਕੇ ਰਹਿ ਗਿਆ ਸਰ ਸਾਡਾ ਪੰਜਾਬ ਦਾ ਮੁੱਖ ਮੰਤਰੀ ਹੁਣ ਗੱਲ ਇਹ ਹੈ ਕਿ ਇੱਕ ਜਿਹੜਾ ਵੀ ਬੰਦਾ ਕੋਈ ਮਾੜਾ ਮੋਟੀ ਬਾਗੀ ਚੱਲਣ ਦੀ ਕੋਸ਼ਿਸ਼ ਕਰੂਗਾ ਹਨਾ ਹੁਣ ਕੁੰਵਰ ਵਿਜੇ ਪ੍ਰਤਾਪ ਹੈ ਕੁੰਵਰ ਵਿਜੇ ਪ੍ਰਤਾਪ ਜਦੋਂ ਉਹਨੇ ਆਮ ਆਦਮੀ ਪਾਰਟੀ ਜੁਆਇਨ ਕਰੀ ਝਾੜੂ ਵਾਲਿਆਂ ਨੇ ਸਾਰੇ ਪੰਜਾਬ ਦੇ ਵਿੱਚ ਕੱਢ ਕੇ ਉਹਦੇ ਵੋਟ ਲਾਏ ਵੀ ਜਿਹੜਾ ਆਪਣਾ ਰਾਘਵ ਆਪਣਾ ਕੁੰਵਰ ਵਿਜੇ ਪ੍ਰਤਾਪ ਜਿਹੜਾ ਕੁੰਵਰ ਵਿਜੇ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਈ ਗਈ ਹੈ ਫੋਨ ਆ ਕੇ ਕੋਈ ਕੱਟ ਦਿੰਦੇ ਫੋਨ ਪਾਉਣਾ ਕੁੰਵਰ ਵਿਜੇ ਪ੍ਰਤਾਪ ਨੂੰ ਜਿਹੜੀ ਪਾਰਟੀ ਜੁਆਇਨ ਕਰਾਈ ਗਈ ਹੈ ਹੁਣ ਗੱਲ ਇਹ ਹੈ ਜਦੋਂ ਕਿ ਕੁੰਵਰ ਵਿਜੇ ਪ੍ਰਤਾਪ ਐਮਐਲਏ ਬਣ ਗਿਆ ਸਾਰੇ ਪੰਜਾਬ ਦੇ ਲੋਕ ਕਹਿੰਦੇ ਸੀ ਵੀ ਇਹਦੇ ਕੋਲ ਕੋਈ ਵੱਡਾ ਵਿਭਾਗ ਹੋਣਾ ਮੰਤਰੀਆਂ ਦੇ ਵਿੱਚੋਂ ਮੰਤਰੀ ਕੈਬਨਿਟ ਦੇ ਵਿੱਚੋਂ ਕੋਈ ਵੱਡਾ ਵਿਭਾਗ ਹੋਣਾ ਪਰ ਉਹਨੂੰ ਜਮਾ ਐਨ ਖੂੰਜੇ ਲਾ ਕੇ ਧਰਤਾ ਉਹਨੂੰ ਪਤਾ ਸੀ ਕਿ ਪੰਜਾਬ ਦੇ ਲੋਕਾਂ ਨੂੰ ਵੀ ਇਹ ਐਮਐਲਏ ਸੀ ਨੂੰ ਜਿਤਾ ਕੇ ਜਿਹੜੀ ਸਾਡੀਆਂ ਬੇਅਬਦੀਆਂ ਹੋਈਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਉਸ ਮੁੱਦੇ 'ਤੇ ਜਾਏ ਗੱਲ ਕਰੋ ਉਹਨਾਂ ਨੂੰ ਸਾਰਿਆਂ ਨੂੰ ਟੰਗੂ ਜਦੋਂ ਉਹਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਕਹਿੰਦਾ ਵੀ ਮੈਨੂੰ ਅੱਧਾ ਘੰਟਾ ਕਹਿੰਦਾ ਮੈਨੂੰ ਇਸ ਮੁੱਦੇ 'ਤੇ ਬੋਲਣ ਲਈ ਦਿੱਤਾ ਜਾਵੇ ਨਹੀਂ ਇੱਕ ਦਿਨ ਦਾ ਸੈਸ਼ਨ ਸੱਦਿਆ ਜਾਵੇ ਹੁਣ ਉਹ ਬੰਦਾ ਤਾਂ ਇੱਕ ਉੱਥੇ ਐਮਐਲਏ ਬਣ ਕੇ ਰਹਿ ਗਿਆ ਜਿਹੜੇ ਮੰਨ ਕੇ ਚੱਲੋ ਦਿੱਲੀ ਦੇ ਰਾਘਵ ਚੱਡੇ ਦੀ ਗੱਲ ਮੰਨਦੇ ਸੀ ਉਹ ਸਾਰੇ ਕੈਬਨਿਟ ਮੰਤਰੀ ਬਣ ਗਏ ਜਿਨ੍ਹਾਂ ਨੇ ਵੀ ਅਨਮੋਲ ਗਗਨ ਮਾਨ ਸਾਰੇ ਜਿੰਨੇ ਵੀ ਕੈਬਨਿਟ ਮੰਤਰੀ ਲਾਏ ਨੇ ਸਾਰੇ ਰਾਘਵ ਚੱਡੇ ਨੇ ਲਾਏ ਨੇਗੇ
पर गल यह है किसी भी पार्टी का मैं अन्ना भगत बनना किसी का भी असी पहला ना साडे लोग बादलों ने अन्ने भगत बने रहे बादलों ने सारा जाके पंजाब दा विच जो कुछ किया उसनू सब नू पता है फिर साडे लोग साडे कांग्रेस के कैप्टन दे जिहड़ा घरे बाहर निकल रहा सी उहदे अन्ने भगत बने रहे फिर साडे लोग हुण झाड़ू वाले अन्ने भगत बन गए। मैं एक गल कहना चाहना किसी भी पार्टी का बोलना कला कला जे पंजाब का नौजवान है मुद्दे बोलने लग जू ना अज पंजाब का नौजवान कोई पंजाब दे विच रहण नू तैयार नहीं सारे नौजवान कहिंदे बाहर भज्जो यार इत्थे कोई इंसाफ नहीं मिलता कोई इत्थे काम नहीं मिलता सारे इत्थे जे कोई काम मिलता तां जे कोई मिलता तां ओह लिया के यूपी बिहार वालों नू सारा काम देई जांदे ने पंजाबियों नू तां पुछे नहीं जा रहा ओह सारे पंजाब दे नौजवान बाहर भज्जी जांदे ने। गल इह है कि जे कोई इत्थे पंजाब दा नौजवान पंजाब लई बोलूगा हुण तुहानू सब नू पता कि दिल्ली ने तां हमेशा पंजाब दी दुश्मन रही है दिल्ली ने तो दुश्मन तो अपने हमले करूगा। गल यह है कि तुसी उहदे मूहरे डट के किवें खड़ना हुण नौजवान तो उत्थे कोई खड़न तैयार नहीं सारे इस करके बाहर भज्जी जांदे ने। हुण कल मत्तेवाड़े जंगल की गल सी उत्थे सारे रम्मी गए ने वातावरण बचाओ जी वातावरण बचाओ जी दिल्ली दुश्मन आ। हुण मैं उत्थे गल कही सी वी जिहड़ियां दिल्ली दीआं पार्टीआं ने कांग्रेस भी दिल्ली की पार्टी है बादल दल भी दिल्ली की पार्टी है क्योंकि बादलों ने हुण पहलां तां उदों लग्गिया लोकां नूं भी तसीफा दिता जी इह तां तसीफा दिता जी बड़ी बड़ी चंगी गल करी पंजाब दे विचों कैबिनेट दे विचों हरसिमरत कौर ने तसीफा दिता फिर पार्टी भी छड्डती जी। मैं तां उदों भी इह गल कही सी वी ना तां बादलों ने अज पार्टी छड्डी ना कल छड्डी है क्योंकि मनजिंदर सिंह सरसे वर्गे जिन्ने भी उहनां दे बंदे सीगे अकाली दल दे उह पहले ही जाके भाजपा दे विच फिट करते सी। हुण तां लोकां नूं चंगी तरां पता लग गया ना कि उही भाजपा दी सपोर्ट श्रोमणी अकाली दल राष्ट्रपति चोणां दे विच कर रहा है हुण तां पता लग गया ना उदों कहिंदे सी असीं भाजपा छड्डती जी। ਇਹ ਸਾਰੇ ਜਿਹੜੇ ਦੋਗਲੇ ਨੇਗੇ ਮੈਨੂੰ ਮੇਰਾ ਬੜਾ ਕਰੇਗਾ ਜੀ ਉੱਥੇ ਭਗਵੰਤ ਨੂੰ ਮਿਲਣ ਚਲਾ ਗਿਆ। ਹੁਣ ਯਾਰ ਬੰਦਾ ਐ ਆਪਾਂ ਵਧਾਈ ਦੇ ਰਿਹਾ ਉਹਨੂੰ ਵਿਆਹ ਦੀ ਆ ਵਧਾਈ ਦੇ ਰਿਹਾ ਤੇ ਉਧਰੋਂ ਉਹਨਾਂ ਨੇ ਫੋਟੋ ਖਿੱਚ ਲਈ ਮੈਂ ਆਪਣੇ ਫੋਨ ਦੇ ਵਿੱਚ ਫੋਟੋ ਨਹੀਂ ਸੀ ਖਿੱਚੀ ਹਨਾ ਤੇ ਉੱਥੇ ਚਲੋ ਉਹਨਾਂ ਨੇ ਤਾਂ ਇਹ ਗੱਲ ਕਹਿ ਕੇ ਨੇ ਮੈਂ ਭਗਵੰਤ ਮਾਨ ਸਰਦਾਰ ਭਗਵੰਤ ਮਾਨ ਸਾਹਿਬ ਦੇ ਅੰਤੋਜ ਮਾਨ ਬੈਠਾ ਸੀ ਉਹਨੂੰ ਇਹ ਗੱਲ ਪੁੱਛ ਲਿਓ ਇੱਕ ਸਾਡਾ ਪੱਤਰਕਾਰ ਆ ਉਹ ਸੀਨੀਅਰ ਆਪਣਾ ਕੀ ਆ ਉਹਦਾ ਨਾਮ ਮੈਂ ਨਾ ਭੁੱਲ ਜਾਣਾ ਉਹ ਪੱਤਰਕਾਰ ਨੂੰ ਪੁੱਛ ਲਿਓ ਤੇ ਚਲੋ ਲੱਖੇ ਬਾਈ ਵਰਗੇ ਤਾਂ ਸਾਡਾ ਤਾਂ ਗਰੁੱਪ ਸਾਰਾ ਇੱਕੋ ਹੀ ਆ ਜਿੰਨੇ ਵੀ ਬੰਦੇ ਉੱਥੇ ਗਏ ਸੀ ਉਹਨਾਂ ਨੂੰ ਪੁੱਛ ਲਿਓ ਵੀ ਇਕੱਲੇ ਬੰਦੇ ਨੇ ਆਹ ਗੱਲ ਕਹੀ ਹੈ ਕਿ ਨਾ ਰਾਘਵ ਚੱਡੇ ਵਾਲੀ ਗੱਲ ਸਰਦਾਰ ਭਗਵੰਤ ਮਾਨ ਸਾਹਿਬ ਦੇ ਮੂੰਹ ਤੇ ਗੱਲ ਕਹੀ ਆ ਵੀ ਇਹ ਤੇਰੇ MLA ਨੂੰ ਵੀ ਨਹੀਂ ਪਸੰਦ ਹੈਗਾ ਰਾਘਵ ਚੱਡਾ ਪੰਜਾਬ ਦੇ ਲੋਕਾਂ ਨੂੰ ਵੀ ਨਹੀਂ ਪਸੰਦ ਹੈਗਾ ਇਹ ਗੱਲ ਮੈਂ ਸਰਦਾਰ ਭਗਵੰਤ ਮਾਨ ਸਾਹਿਬ ਦੇ ਮੂੰਹ ਤੇ ਗੱਲ ਠੋਕ ਵਜਾਈ ਕਹਿ ਕੇ ਆ ਤਾਂ ਮੈਨੂੰ ਸੀਗਾ ਵੀ ਯਾਰ ਵੀ ਬੰਦਾ ਜਿਹਨੂੰ ਪੰਜਾਬ ਦੇ ਲੋਕਾਂ ਨੇ ਜਿਤਾਇਆ ਜਿਸ ਬੰਦੇ ਨੂੰ ਉਸ ਬੰਦੇ ਦੇ ਉੱਪਰ ਕਿਉਂ ਇੰਨਾ ਪ੍ਰੈਸ਼ਰ ਬਣੀ ਜਾਂਦਾ ਕਿਉਂ ਪ੍ਰਭਾਵ ਬਣੀ ਜਾਂਦਾ ਇਹੀ ਗੱਲ ਵੀ ਮੈਂ ਕਹਿ ਕੇ ਆ ਨਾਲ ਹੁੰਦੇ ਗੱਲ ਹੋਰ ਧਿਆਨ ਨਾਲ ਸੁਣ ਲਿਓ ਇਹ ਵੀ ਗੱਲ ਪੁੱਛ ਲਓ ਸਰਦਾਰ ਭਗਵੰਤ ਮਾਨ ਨੂੰ ਕਹਿ ਕੇ ਆ ਵੀ ਜੇ ਤੇਰੇ ਤੇ ਦਿੱਲੀ ਦਾ ਪ੍ਰੈਸ਼ਰ ਵਧੂਗਾ ਦਿੱਲੀ ਦੇ ਤੇਰੇ ਉੱਤੇ ਦਬਾਅ ਬਣਾਉਣਗੇ ਤਾਂ ਉਹਦੇ ਤਸੀਫਾ ਦੇ ਦੀ ਮੁੱਖ ਮੰਤਰੀ ਦਾ ਉਹਦੇ ਤੋਂ ਤੈਨੂੰ ਪੰਜਾਬ ਦੇ ਲੋਕ ਮਿਲਣਾ ਥੋੜੇ ਦਿਨਾਂ ਦੇ ਵਿੱਚ ਦੁਬਾਰੇ ਫੇਰ ਸੀ ਬਣਾ ਦੇਣਗੇ। ਇੱਕ ਨਾ ਅੱਜ ਸਾਡੀ ਨਾ ਉੱਥੇ ਮਾਤਾ ਯਾਰ ਉੱਥੇ ਨਾ ਬਾਈਬਲ ਕਲਾਮ ਵਾਲਾ ਦਾ ਇਕੱਠ ਹੋਣਾ ਉੱਥੇ ਮਾਤਾ ਬੋਲੀ ਜਾਂਦੀ ਹੈ ਦੋਗਲੇ ਦੋਗਲੇ ਅੱਛਾ ਜੀ ਠੀਕ ਹੈ ਚਲੋ ਕਹਿ ਲਓ ਤੁਸੀਂ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਜਿਹੜੇ ਜਿਹੜਿਆ ਦੋਗਲੇ ਤਗਲੇ ਬੋਲਦੇ ਨੇਗੇ ਮੇਰੇ ਦਾਦੇ ਤੋਂ ਲੈ ਕੇ ਸਰਦਾਰ ਕਰਤਾਰ ਸਿੰਘ ਚੇਅਰਮੈਨ ਤੋਂ ਲੈ ਕੇ ਪੁੱਛ ਲਿਓ ਇਹਨਾਂ ਨੇ ਕੀ ਕੀ ਕਿਸਾਨੀ ਲਈ ਕੀਤਾ ਕੀ ਕੁਛ ਕੀਤਾ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਕਿਸਾਨ ਯੂਨੀਅਨ ਉਦੋਂ ਬਣੀ ਸੀ ਜਦੋਂ ਮੇਰੇ ਦਾਦੇ ਨੇ ਯੂਨੀਅਨ ਇੱਥੋਂ ਬਣਾਉਣੀ ਸ਼ੁਰੂ ਕਰਤੀ ਸੀਗੀ ਜੇਲ੍ਹਾਂ ਕੱਟੀਆਂ ਸ਼ੁਰੂ ਕਰਤੀਆਂ ਸੀਗੀਆਂ ਹਨਾ ਜੇਲ੍ਹਾਂ ਦੇ ਵਿੱਚ ਗਏ ਉਹ ਕਿਸਾਨੀ ਦੀ ਗੱਲ ਕਰੀ ਤੇ ਫਿਰ ਕਿਤੇ ਜਾ ਕੇ ਪੂਰੇ ਭਾਰਤ ਦੇ ਵਿੱਚ ਕਿਸਾਨ ਯੂਨੀਅਨ ਬਣੀ ਸ਼ੁਰੂ ਤੋਂ ਲੈ ਕੇ ਜੇਲ੍ਹਾਂ ਦੇ ਵਿੱਚ ਗਏ ਦੋ ਲੱਕ ਹੀ ਜਾਣ ਯਾਰ ਬਕਵਾਸ ਮਾਰੀ ਜਾਣ ਪਰ ਜੋ ਇਹ ਬਕਵਾਸ ਮਾਰਦੇ ਨੇਗੇ ਸੁਣ ਲੈਂਦੇ ਆ ਤੇ ਬਾਕੀ ਗੱਲਾਂ ਮੈਨੂੰ ਇਹੀ ਸੀਗੀਆਂ ਵੀ ਜਿਹੜਾ ਆਹ ਚੱਡੇ ਵਾਲੀ ਸੀ ਮੈਂ ਮੇਨ ਗੱਲਬਾਤ ਤੇ ਹੋਣਾ ਸੀਗਾ ਜਿਹੜੇ ਲੋਕ ਕੱਲ ਗੱਲਾਂ ਮਾਰਦੇ ਸੀ ਨਾ ਵੀ ਪਤਾ ਨਹੀਂ ਇਹ ਆਮ ਆਦਮੀ ਪਾਰਟੀ ਨਾਲ ਜੱਫੀਆਂ ਪਾਈਆਂ ਆਮ ਆਦਮੀ ਪਾਰਟੀ ਦੇ ਕਿਤੇ ਵੀ ਇਹ ਹੁਣ ਪੱਖ ਚ ਗੱਲਾਂ ਕਰਨ ਲੱਗ ਜਾਣਗੇ ਅੱਜ ਮੈਂ ਠੋਕ ਵਜਾਏ ਕਹਿਣਾ ਵੀ ਆ ਭਗਵੰਤ ਸਿਆ ਜਾਂ ਤਾਂ ਇਹ ਤੋਂ ਤੂੰ ਤਸੀਫਾ ਹੀ ਦੇ ਦੇ ਤੂੰ ਤਾਂ ਅੱਜ ਤਾਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਜਿਹੜੇ ਤੇਰੇ ਕੋਲੇ ਪਾਵਰਾਂ ਬੜੀਆਂ ਘੱਟ ਰਹਿ ਗਈਆਂ ਹੁਣ ਆਫੀਸ਼ੀਅਲੀ ਤੌਰ ਤੇ ਉਹੀ ਰਾਘਵ ਚੱਡਾ ਜਿਹੜਾ ਪੰਜਾਬ ਦੇ MLA ਦੀ ਵੀ ਉਹ ਮੀਟਿੰਗ ਕਰੂਗਾ MLA ਨੂੰ ਵੀ ਆਪਣੇ ਮੁਤਾਬਕ ਚਲਾਊਗਾ ਮੰਤਰੀਆਂ ਨੂੰ ਵੀ ਆਪਣੇ ਮੁਤਾਬਕ ਚਲਾਊਗਾ ਕੈਬਨਿਟ ਨੂੰ ਤੇ ਪੰਜਾਬ ਦੀ ਅਫਸਰ ਸਾਹਿਬ ਨੂੰ ਵੀ ਆਪਣੇ ਮੁਤਾਬਕ ਚਲਾਊਗਾ ਇਸ ਕਰਕੇ ਉਹਨਾਂ ਨੇ ਉਹ ਸਾਰਾ ਜਿਹੜਾ ਤਾਣਾ ਬਾਣਾ ਤੇਰੇ ਸਾਹਮਣੇ ਰੱਖਤਾ ਹੁਣ ਮੌਕਾ ਹੈ ਜਿਹੜੀ ਗੱਲ ਮੈਨੂੰ ਉਸ ਦਿਨ ਤੁਸੀਂ ਪਰਸੋਂ ਕਹੀ ਸੀਗੀ ਵੀ ਮੈਂ ਜਿਹੜਾ ਪ੍ਰਭਾਵ ਨਹੀਂ ਬਣ ਦੇਊਂਗਾ ਮੈਂ ਰਾਘਵ ਚੱਡੇ ਨੂੰ ਅੱਗੇ ਨਹੀਂ ਆਉਣ ਦੇਊਂਗਾ ਹੁਣ ਇਹ ਗੱਲ ਕਿਉਂ ਹੋਈ ਆ ਹੁਣ ਇਸ ਚੀਜ਼ ਤੇ ਜਵਾਬ ਦਿਓ ਪੰਜਾਬ ਦੇ ਲੋਕਾਂ ਨੂੰ ਇਕੱਲੇ ਇਕੱਲੇ ਪੰਜਾਬ ਦੇ ਲੋਕ ਤੇ ਤੁਹਾਡੇ MLA ਵੀ ਇਸ ਤੇ ਜਵਾਬ ਮੰਗਦੇ ਨੇ ਵੀ ਇਹਨੂੰ ਕਿਉਂ ਐਡਾ ਵੱਡਾ ਨੂੰ ਉਭਾਰਿਆ ਜਾ ਰਿਹਾ ਕਾਰਨ ਕੀ ਹੈ ਕਾਰਨ ਇਹ ਹੈ ਸਭ ਤੋਂ ਵੱਡਾ ਮੈਂ ਤੁਹਾਨੂੰ ਦੱਸਦਾ ਰਾਘਵ ਚੱਡੇ ਨੂੰ ਉਭਾਰਨ ਦਾ ਕਾਰਨ ਇਹ ਹੈ ਕਿਉਂਕਿ ਇਹ ਸੰਘ ਦਾ ਬੰਦਾ ਹੈ ਜੋ ਕੋ ਸੰਘ ਚਾਹੁੰਦਾ ਹੈ ਸੰਘ ਦਾ ਬੰਦਾ ਰਾਘਵ ਚੱਡਾ ਜੋ ਕੋ ਸੰਘ ਚਾਹੁੰਦਾ ਉਹ ਆਪਣੀਆਂ ਮਨਮਰਜ਼ੀਆਂ ਕਰੀ ਜਾਂਦਾ ਸੰਘ ਨੇ ਪਹਿਲਾਂ ਆਪਣੇ 7 ਰਾਜ ਸਭਾ ਮੈਂਬਰ ਲਾ ਲਏ ਕਿਉਂਕਿ MLA ਦੇ ਤਾਂ ਹੱਥ ਪੱਲੀ ਵਿਚਾਰਾਂ ਦੇ ਕੁਝ ਨਹੀਂ ਹੈਗਾ ਸੰਘ ਨੇ 7 ਦੇ 7 ਰਾਜ ਸਭਾ ਮੈਂਬਰ ਆਪਣੇ ਲਾ ਲਏ ਹੁਣ ਜਦੋਂ ਵੀ ਉਹਨਾਂ ਨੇ ਕੋਈ ਪੰਜਾਬ ਦੇ ਵਿਰੁੱਧ ਕੋਈ ਫੈਸਲਾ ਕਰਨਾ ਕੋਈ ਆਪਣਾ ਕਾਨੂੰਨ ਲੈ ਕੇ ਆਉਣਾ
ਰਾਜਸਭਾ ਮੈਂਬਰ ਉਹਦੇ ਸੰਘ ਦੇ ਪੱਖ ਚ ਭੁਗਤਣਗੇ ਸੈਂਟਰ ਦੇ ਪੱਖ ਦੇ ਵਿੱਚ ਭੁਗਤਣਗੇ ਹੁਣ ਉਹ ਪੰਜਾਬ ਦੀ ਥੋੜੀ ਗੱਲ ਕਰਨਗੇ ਕੀ ਹਰਭਜਨ ਸਿੰਘ ਨੇ ਕੋਈ ਪੰਜਾਬ ਲਈ ਅੰਦੋਲਨ ਲੜਿਆ ਕੀ ਦਿੱਲੀ ਇਹਨੇ ਲੁਧਿਆਣੇ ਨਾਲ ਲੜਿਆ ਕੋਈ ਲਵਲੀ ਯੂਨੀਵਰਸਿਟੀ ਨਾਲ ਲੜਿਆ ਆ ਰਾਘਵ ਚੱਡਾ ਦਾ ਮੈਂ ਤੁਹਾਨੂੰ ਰੋਜ਼ ਹੀ ਕਹਿਣਾ ਹੁੰਦਾ ਵੀ ਇਹਨੇ ਕਿਹੜਾ ਅੰਦੋਲਨ ਲੜਿਆ ਕੀ ਕੀਤਾ ਨੇ ਮੈਨੂੰ ਇੱਕ ਤਾਂ ਕੋਈ ਦਿਖਾ ਦਿਓ ਪੰਜਾਬ ਲਈ ਕੰਮ ਕੀਤਾ ਹੋਵੇ ਕੋਈ ਇਹਦਾ ਦਾਦਾ ਪੜਦਾਦਾ ਕੋਈ ਪੰਜਾਬ ਲਈ ਜੇਲ੍ਹ ਕੱਟ ਗਿਆ ਹੋਵੇ ਕੋਈ ਆਜ਼ਾਦੀ ਘੁਲਾਟਾ ਹੋਵੇ ਇਹਦਾ ਦਾਦਾ ਪੜਦਾਦਾ ਫਿਰ ਤਾਂ ਇਹਨੂੰ ਕੋਈ ਮੰਨ ਲਈਏ ਉਹੀ ਲਿਆ ਕੇ ਸਿਰ ਤੇ ਬਿਠਾ ਲਿਆ ਹਾਂ ਜੇ ਤੁਸੀਂ ਕਹਿੰਦੇ ਵੀ ਰਾਘਵ ਚੱਡਾ ਸਾਡਾ ਇੰਨਾ ਹੀ ਹਰਮਨ ਪਿਆਰਾ ਫਿਰ ਇਹਨੂੰ ਜਿਮਣੀ ਚੋਣ ਲੜਾਉਣ ਦੇ ਭਾਈ ਸੰਗਰੂਰ ਵਾਲੀ ਜਿਮਣੀ ਚੋਣ ਲੜਾ ਲੈਂਦੇ ਫਿਰ ਪਤਾ ਲੱਗਦਾ ਵੀ ਕਿਹੜੀ ਭਾਅ ਵਿਕਦੀ ਆ ਫਿਰ ਜ਼ਰੂਰ ਪਤਾ ਲੱਗਦਾ ਇਸ ਗੱਲ ਦਾ ਇਸ ਕਰਕੇ ਹੁਣ ਇਹ ਗੱਲ ਪੰਜਾਬ ਦੇ ਲੋਕ ਸਰਦਾਰ ਭਗਵੰਤ ਮਾਨ ਸਾਹਿਬ ਨੂੰ ਕਰ ਰਹੇ ਨੇ ਵੀ ਤੇਰੇ ਕੋਲੇ ਅਸੀਂ ਤੈਨੂੰ ਵੋਟਾਂ ਪਾਈਆਂ ਤੇਰੇ ਕੋਲੇ ਉਹ ਪਾਵਰਾਂ ਨਹੀਂ ਹੈਗੀਆਂ ਹੁਣ ਉਹ ਆਪਣੀਆਂ ਮਨ ਮਰਜ਼ੀਆਂ ਜਿਹੜਾ ਕਰੀ ਜਾਂਦੇ ਨੇ ਸੰਘ ਵਾਲੇ ਨੇ ਸੰਘ ਜਿਹੜਾ ਆਪਣੀ ਸਕੀਮ ਚੱਲ ਰਿਹਾ ਆਪਣੇ ਆਪਣੇ ਬੰਦਿਆਂ ਨੂੰ ਪੰਜਾਬ ਦੇ ਵਿੱਚ ਆਪਣਾ ਅੱਗੇ ਕਰਕੇ ਲਾ ਰਿਹਾ ਪੰਜਾਬ ਦੇ ਉੱਪਰ ਜਿਹੜਾ ਆਪਣਾ ਸਾਰਾ ਜਿਹੜਾ ਰਾਜ ਆਪਣਾ ਜਮਾ ਰਿਹਾ ਉਹ ਸਾਰਾ ਕੁਛ ਆਹ ਤੁਹਾਡੇ ਨਾਲ ਪੰਜਾਬੀ ਉਹ ਸਾਰਾ ਕੁਛ ਹੋ ਜਾਂਦਾ ਇਹ ਹੁਣ ਇਹ ਜਿੰਨੇ ਵੀ ਸੰਘ ਦੇ ਬੰਦੇ ਨੇਗੇ ਉਨੇ ਪੰਜਾਬ ਦੇ ਵਿੱਚ ਵੱਡੇ ਅਫਸਰ ਲੱਗਦੇ ਨੇਗੇ ਜਿੰਨੇ ਸੰਘ ਦੇ ਬੰਦੇ ਨੇ ਉਹਨਾਂ ਕੋਲੇ ਸਾਰੀਆਂ ਪਾਵਰਾਂ ਨੇ ਉਹ ਰਾਘਵ ਚੱਡੇ ਕੋਲੇ ਹੁਣ ਸਾਰੀਆਂ ਪਾਵਰਾਂ ਚਲੀਆਂ ਜਾਣਗੀਆਂ ਉਹ ਸੰਘ ਦਾ ਬੰਦਾ ਇਸ ਕਰਕੇ ਕਰੀ ਚੱਲੋ ਇੱਥੇ ਤੁਸੀਂ ਇੱਥੇ ਆਟਾ ਦਾਲਾਂ ਸਕੀਮਾਂ ਦੇ ਵਿੱਚ ਲੋਕਾਂ ਨੂੰ ਉਲਝਾਈ ਰੱਖੋ ਪੰਜਾਬ ਦੇ ਕੋਈ ਪਾਣੀਆਂ ਦੀ ਗੱਲ ਕਰੂਗਾ ਇਹ ਰਾਘਵ ਚੱਡਾ ਵੀ ਜਿਹੜਾ ਪੰਜਾਬ ਦਾ ਪਾਣੀ ਹੈ ਇਹ ਪੰਜਾਬ ਦਾ ਅਰਪੀਰੀਅਨ ਲਾਅ ਕੀ ਕਹਿੰਦਾ ਹੈ ਇਹ ਸਾਰਾ ਪੰਜਾਬ ਦਾ ਪਾਣੀ ਹੈ ਸਾਰਾ ਪੰਜਾਬ ਨੂੰ ਪੈਸਾ ਮਿਲਣਾ ਚਾਹੀਦਾ ਇਹ ਗੱਲ ਕਰੂ ਰਾਘਵ ਚੱਡਾ ਜੇ ਇਕੱਲਾ ਹੁਣ ਪੰਜਾਬ ਦਾ ਪਾਣੀ ਪੰਜਾਬ ਨੂੰ ਮਿਲਦਾ ਪੰਜਾਬ ਦਾ ਪੈਸਾ ਪੰਜਾਬ ਦੇ ਪਾਣੀ ਦਾ ਪੈਸਾ ਪੰਜਾਬ ਨੂੰ ਮਿਲਦਾ ਤਾਂ ਪੰਜਾਬ ਕਿੰਨਾ ਅਮੀਰ ਹੋਊਗਾ ਇਹ ਗੱਲ ਰਾਘਵ ਚੱਡਾ ਕਰੂਗਾ ਕਰੂਗਾ ਗੱਲ ਚੰਡੀਗੜ੍ਹ ਦੀ ਰਾਘਵ ਚੱਡਾ ਵੀ ਜਿਹੜੀ ਚੰਡੀਗੜ੍ਹ ਉਹ ਪੰਜਾਬ ਦੀ ਹੈ ਜਦੋਂ ਇੰਦਰਾ ਜਦੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀਗਾ ਸੈਂਟਰ ਨੇ ਉਦੋਂ ਜਿਹੜਾ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਸੀਗਾ ਇਹ ਗੱਲ ਕਰੂਗਾ ਰਾਘਵ ਚੱਡਾ ਰਾਜੀਵ ਲੌਂਗੋਵਾਲ ਸਮਝੌਤੇ ਦੀ ਗੱਲ ਕਰੂਗਾ ਵੀ ਇਹ ਚੰਡੀਗੜ੍ਹ ਪੰਜਾਬ ਦਾ ਇਸ ਤੇ ਗੱਲ ਕਰੂਗਾ ਇਹ ਕਰ ਸਕਦਾ ਹੁਣ ਕਰ ਸਕਦਾ ਜਿਹੜੇ ਵੀ ਜਿੰਨੇ ਵੀ ਸਾਡੇ ਕੋਲੋਂ ਸਾਰਾ ਕੁਛ ਸਾਡੇ ਪੰਜਾਬ ਦੇ ਧੱਕੇ ਹੋਏ ਨੇ ਇਸ ਤੇ ਗੱਲ ਕਰੂਗਾ ਰਾਘਵ ਚੱਡਾ ਬਿਲਕੁਲ ਨਹੀਂ ਕਰਦਾ ਇਸ ਕਰਕੇ ਇਹਦੇ ਤਾਂ ਕਿੰਨੇ ਟਵੀਟ ਪਹਿਲਾਂ ਅੰਦੋਲਨ ਵੇਲੇ ਖਿਲਾਫ ਆਏ ਸੀ ਰਾਘਵ ਚੱਡੇ ਦੇ ਇਹਦਾ ਤਾਂ ਬੜਾ ਤਾਂ ਪੰਜਾਬ ਦੇ ਤੁਹਾਨੂੰ ਸਭ ਨੂੰ ਪਤਾ ਇਸ ਚੀਜ਼ ਦਾ ਤੇ ਗੱਲਾਂ ਹੀ ਕਰਨੀਆਂ ਸੀਗੀਆਂ ਜੇ ਤਾਂ ਆਪਣੇ ਬੰਦੇ ਨਹੀਂ ਵਿਰੋਧ ਕਰਨਗੇ ਠੀਕ ਆ ਕਾਂਗਰਸ ਅਕਾਲੀ ਇਹ ਵਿਰੋਧ ਕਰੀ ਜਾਣ ਜੇ ਤਾਂ ਆਪਦੇ ਬੰਦੇ ਨਹੀਂ ਵਿਰੋਧ ਕਰਨਗੇ ਫਿਰ ਤਾਂ ਐਂ ਡਟ ਕੇ ਪੰਜਾਬ ਲਈ ਲੜਾਂਗੇ ਖਾਸ ਕਰਕੇ ਮੈਨੂੰ ਜਦੋਂ ਮੇਰਾ ਸਿੱਖ ਭਾਈਚਾਰਾ ਮੇਰਾ ਮੈਨੂੰ ਯਾਰ ਹੁਣ ਬੇਸ਼ੱਕ ਮੇਰਾ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਸਿੱਖੀ ਦੇ ਇੱਥੇ ਗੱਲ ਬਹੁਤ ਕਰਦੇ ਨੇਗੇ ਬਹੁਤ ਸਾਰੇ ਨੌਜਵਾਨ ਬੜੇ ਗੱਲਾਂ ਕਰਦੇ ਨੇ ਮੇਰੇ ਦਾੜੀ ਨਹੀਂ ਰੱਖੀ ਮੇਰੇ ਕੇਸ ਨਹੀਂ ਰੱਖੇ ਨਾ ਤਾਂ ਮੈਂ ਜ਼ਿੰਦਗੀ 'ਚ ਕਦੇ ਇੱਕ ਰੁਪਏ ਦਾ ਨਸ਼ਾ ਕਰਿਆ ਦੂਜੀ ਗੱਲ ਸਿੱਖੀ ਹੁੰਦੀ ਕੀ ਹੈ ਸਿੱਖੀ ਕਹਿੰਦੀ ਕੀ ਹੈ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਕਹਿੰਦਾ ਕੀ ਹੈ ਸਿੱਖ ਅਸਲ ਦੇ ਵਿੱਚ ਉਹ ਹੈ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਨਹਾ ਕੇ ਇਸ਼ਨਾਨ ਕਰਕੇ ਨਿਤਨੇਮ ਕਰੇ ਉਸ ਬਾਣੀ ਦੇ ਸਿਧਾਂਤਾਂ ਤੇ ਚੱਲਣ ਦੀ ਕੋਸ਼ਿਸ਼ ਕਰੇ ਜੋ ਤੁਸੀਂ ਬਾਣੀ ਦੇ ਸਿਧਾਂਤਾਂ 'ਚ ਚੱਲਦੇ ਹੋ ਫਿਰ ਤੁਹਾਡੇ ਮੂੰਹੋਂ ਆਪ ਹੀ ਜਿਹੜੀਆਂ ਗੱਲਾਂ ਨਿਕਲੀ ਜਾਂਦੀਆਂ ਨੇ ਹੁਣ ਕਈ ਬੰਦੇ ਇੱਥੇ ਗੱਲਾਂ ਕਰਦੇ ਨੇ ਤਾਂ ਪੂਰਾ ਖਾਂਦਾ ਹੋਊਗਾ ਜਿੱਥੇ ਮਰਜ਼ੀ ਟੈਸਟ ਕਰਾ ਲਿਓ ਹੈ ਹੁਣ ਮੈਂ ਉਸ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹਾਂ ਉਸ ਦੇ ਫਲਸਫੇ ਨੂੰ ਸਮਰਪਿਤ ਹਾਂ ਹੁਣ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੰਨਾ ਚੰਗਾ ਕਿਉਂ ਹੋਇਆ ਸੀਗਾ ਮੈਂ ਭਗਵੰਤ ਮਾਨ ਨੂੰ ਇਹ ਗੱਲ ਮੇਰੀ ਰਹਿ ਗਈ ਕਰਨ ਵਾਲੀ ਇਹ ਗੱਲ ਮੇਰੀ ਕਹਿਣ ਵਾਲੀ ਰਹਿ ਗਈ ਇਹ ਗੱਲ ਮੈਂ ਜੇ ਕਿਤੇ ਫੇਰ ਹੋਈ ਨਾ ਮੈਂ ਭਗਵੰਤ ਮਾਨ ਨੂੰ ਇਹ ਗੱਲ ਸਮਝਾ ਕੇ ਆਉਣੀ ਆ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੰਨਾ ਚੰਗਾ ਕਿਉਂ ਹੋਇਆ ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਸਮਰਪਿਤ ਸੀਗਾ ਕਿਉਂਕਿ ਉਹ ਕਾਲ ਤਖਤ ਨੂੰ ਸਮਰਪਿਤ ਸੀਗਾ ਗੁਰੂ ਰਾਮਦਾਸ ਨੂੰ ਸਮਰਪਿਤ ਸੀਗਾ ਉਹਦਾ ਰਾਜ ਇੰਨਾ ਚੰਗਾ ਤਾਂ ਹੋਇਆ ਤੁਸੀਂ ਕਿਹਨੂੰ ਸਮਰਪਿਤ ਹੋ ਤੁਸੀਂ ਦਿੱਲੀ ਦਰਬਾਰ ਨੂੰ ਸਮਰਪਿਤ ਹੋ ਜਿੰਨੇ ਵੀ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਬਣੇ ਨੇਗੇ ਉਹ ਸਾਰੇ ਦਿੱਲੀ ਨੂੰ ਸਮਰਪਿਤ ਹੁੰਦੇ ਨੇਗੇ ਹੁਣ ਉਹਦੇ ਕੱਲ ਅਸੀਂ ਪਰਸੋਂ ਸੀ ਜਿਹੜਾ ਉਹਦਾ ਸੀਐਮ ਹਾਊਸ ਦੇ ਵਿੱਚ ਗਏ 15-20 ਤਾਂ ਮਹਿੰਗੀਆਂ ਗੱਡੀਆਂ ਖੜੀਆਂ ਸਾਰਾ ਕੁਛ ਲਗਜ਼ਰੀ ਲਾਈਫ ਜਦੋਂ ਉਹ ਬੰਦਾ ਲਗਜ਼ਰੀ ਲਾਈਫ ਬਣਾਉਂਦਾ ਫਿਰ ਤਾਂ ਪੰਜਾਬ ਦੇ ਮੁੱਦੇ ਮਾਦੇ ਭੁੱਲ ਜਾਂਦੇ ਨੇ ਸਾਰਾ ਕੁਛ ਭੁੱਲ ਜਾਂਦਾ ਜਦੋਂ ਬੰਦੇ ਕੋਲੇ ਜਦੋਂ ਬੰਦੇ ਨੂੰ ਉਹ ਸਾਰੀਆਂ ਸਹੂਲਤਾਂ ਮਿਲੀਆਂ ਜਿਹੜੀਆਂ ਬੰਦਾ ਚਾਹੁੰਦਾ ਫਿਰ ਉਹ ਪੰਜਾਬ ਦੀਆਂ ਗੱਲਾਂ ਭੁੱਲ ਜਾਂਦਾ ਇਸ ਕਰਕੇ ਇਹੀ ਤੁਹਾਡੇ ਨਾਲ ਗੱਲਾਂ ਕਰਨੀਆਂ ਸੀਗੀਆਂ ਵੀ ਆਹ ਜਿਹੜੇ ਮੇਰੇ ਸਿੱਖ ਮੇਰੇ ਭਰਾ ਮੇਰੇ ਆਪਣੇ ਵਿਰੋਧ ਕਰੀ ਜਾਂਦੇ ਨੇਗੇ ਉਹ ਥੋੜਾ ਜਿਹਾ ਜੇ ਉਹਨਾਂ ਦੇ ਮੈਂ ਗੱਲ ਦੁਬਾਰਾ ਵੀ ਕਹਿ ਦਵਾਂ ਵੀ ਜੇ ਉਹਨਾਂ ਦੇ ਕਿਸੇ ਮਨ 'ਚ ਕੋਈ ਡਾਊਟ ਆ ਮੇਰੇ ਜਦੋਂ ਮਰਜ਼ੀ ਪਿੰਡ ਆ ਜਾਣ ਮੈਂ ਕਿਹੜਾ ਕੋਈ ਚੰਡੀਗੜ੍ਹ ਰਹਿਣਾ ਜਾਂ ਕਿਸੇ ਮੋਹਾਲੀ ਫਲੈਟ 'ਚ ਰਹਿਣਾ ਇੱਥੇ ਲੱਭ ਹੀ ਜਾਣਾ ਮੇਰਾ ਪਿੰਡ ਕੋਟਦਨਾ ਸਾਹਿਬ ਨੂੰ ਪਤਾ ਵੀ ਕੋਟਦਨੇ ਹੁੰਦਾ ਆ ਜਾਣ ਮੇਰੇ ਨਾਲ ਗੱਲਬਾਤ ਕਰ ਲੈਣ ਜੇ ਮੈਂ ਉਹਦੇ ਫੇਸਬੁੱਕ ਪੇਜ ਤੋਂ ਲਾਈਵ 'ਚ ਲਾ ਦੂੰਗਾ ਵੀ ਤੂੰ ਆਹ ਔਰ ਗਲਤ ਆ ਆਹ ਤੂੰ ਪੰਜਾਬ ਲਈ ਗਲਤ ਆ ਆਹ ਤੂੰ ਗਲਤ ਕਰ ਕੁਛ ਕਰ ਰਿਹਾ ਫਿਰ ਮੈਂ ਆਪਣੇ ਸਾਹਮਣੇ ਕਹਿ ਦੂੰ ਸਾਹਮਣੇ ਚਲਾ ਕੇ ਮੇਰੇ ਨਾਲ ਗੱਲਾਂ ਬਾਤਾਂ ਕਰਨ ਲਿਖ ਲਿਆ ਹੁਣ ਹੋ ਸਕਦਾ ਕਿਉਂਕਿ ਮੈਂ ਇੱਕ ਗੱਲ ਦੱਸ ਦਿੰਦਾ ਮੈਂ ਪੜ੍ਹ ਕੇ ਕੋਈ ਬੜੀਆਂ ਗੱਲਾਂ ਨਹੀਂ ਕਰਦਾ ਹੁੰਦਾ ਜਿਹੜਾ ਮੈਂ ਲਾਈਵ ਜਾ ਮੈਂ ਗੱਲਾਂ ਬੋਲਦਾ ਮੈਂ ਪੜ੍ਹ ਕੇ ਨਹੀਂ ਬੋਲਦਾ ਕਾਰਨ ਕੀ ਹੈ ਕਿਉਂਕਿ ਪੜ੍ਹਿਆ ਲਿਖਿਆ ਸਿਆਰ ਪੜ੍ਹੇ ਲਿਖਦਾ ਵਕੀਲ ਵੀ ਬਹੁਤ ਹੁੰਦੇ ਨੇਗੇ ਪੜ੍ਹੇ ਲਿਖਦਾ ਡਾਕਟਰ ਵੀ ਬਹੁਤ ਹੁੰਦੇ ਨੇ ਪੜ੍ਹੇ ਲਿਖੇ ਜੱਜ ਵੀ ਬਹੁਤ ਹੁੰਦੇ ਨੇਗੇ ਜੋ ਪੜ੍ਹੇ ਲਿਖੇ ਕਿਉਂਕਿ ਗੁਰਬਾਣੀ ਕਹਿੰਦੀ ਆ ਪੜ੍ਹੇ ਲਿਖੇ ਬੜਾ ਗਵਾਰ ਨੇਗੇ ਜਿਹੜੇ ਪੜ੍ਹੇ ਲਿਖੇ ਬੰਦੇ ਉਹ ਗਵਾਰ ਨੇਗੇ ਉਹ ਆਪੋ ਆਪਣੇ ਭਾਸ਼ਣ ਘੁੱਟ ਜਾਂਦੇ ਨੇ ਪੜ੍ਹਿਆ ਲਿਖਿਆ ਕੋਈ ਬੰਦਾ ਬੜਾ ਅਹਿਮੀਅਤ ਨਹੀਂ
पढ़ पढ़ तो जे फिर जज वकील चंगे हो वकील लोगों लड़ा लड़ा मारी जाने सब तो पढ़ी लिखी कौम आ तो लोगों ने समझौते हो करा देना लोगों की लड़ाई मिनट च वकील खत्म कर सकते हैं पढ़े लिखे वकील जो पढ़े लिखे वकील खत्म करना चाहन सब तो वह लोगों का पैसा तो लोगों के घर उजाड़ वाले वकील ने जिन्होंने तुम पढ़े लिखे कहने डॉक्टर बड़े पढ़े लिखे ने अफसर जेडे बड़े पढ़े लिखे ने डॉक्टर एक पढ़ा लिखा होगा उन्होंने बोलने की अकल नहीं होंगी मरीज न भी आप कि मरीज ने ट्रीट करना बहुत सारे चंगे डॉक्टर भी होंगे ने इस गल बहुत सारे पर 10% तो ऐसे डॉक्टर मिलने जो ज्यादा पढ़े लिखे कहा जो बोलने की अकल नहीं होंगी अफसर भी यह हो इस करके मैं बाला मैं पढ़ता नहीं मैं सिर्फ और सिर्फ एक चीज पढ़ता 2 घंटे 1.5 घंटे घंटा गुरु ग्रंथ साहब की बाणी पढ़ता कोशिश करी दी बाणी पढ़ के उस फलसफे चलन की उस ठीक है इस करके मेरे सिख मेरे जिन्हें भी मेरे पगां वाले मेरे भरा ने गे वह थोड़ा जा मेरा विरोध ना करया करन क्योंकि साडा अही चाहुंदे आ कि इन्हां दिल्ली वालां दे नाल साडी टसल पवे जिहड़े दिल्ली वाले पंजाब नूं दबना चाहुंदे ने इन्हां दे नाल साडी टसल पवे साडे अपणिआं दे नाल की लड़ना है हुण बादलां दे खिलाफ मैं तां बोलदा क्योंकि बादल सब तो वध बादलां ने पंजाब नूं बेचिआ बादलों ने पंजाब नूं बर्बाद किया कर समझौते सारे बादलों ने कांग्रेस ने पंजाब नूं बेचिआ उन्हां दे विरुद्ध मैं तां बोलदा आम लोगों ने मैं विरुद्ध फिर उस करके मैं उन्होंने समझाने की कोशिश करना भी इस चीज नूं समझो मैं तुसीं सारे असीं आपां इक ही हैं ते राग चढ़ी तो मैं गल सुन पता मैं शुरू तो करी दी वधिया चलिया दा लाइव किन्ना बंदा देखिया अपना हाँ 1000 बंदा वेखी जांदा ठीक है जी गल आही करनी छोड़ना धन्यवाद जी सारे का वाहिगुरु जी का खालसा वाहिगुरु जी की फतह।